देश के अंदर लोग कोरोना वायरस से काफ़ी चिंतित है, उससे घबराने की ज़रूरत नहीं है। यदि आपने किसी से मिलना है तो उसको हाथ मिलाने के बजाय हाथ जोड़कर उसका अभिवादन करें, सफाई रखें, हाथ धोकर खाना खाएं। इसके बारे में समाना के सरकारी अस्पताल में इसका मुकम्मल इलाज है। छाती में दर्द, जुखाम, खांसी यदि 1 महीने से ज़्यादा हो गई है तो तुरंत उसका अस्पताल में संपर्क करें। और कोई व्यक्ति चीन से आ रहा है तो उसके दूरी बनाए रहें और उसकी जांच करने के बाद मेडिकल जांच करवाई जाए उस व्यक्ति की, उसके बाद उसके के संपर्क में आएँ, ताकि कोई भी व्यक्ति इस बीमारी से पीड़ित ना हो। घबराने की किसी व्यक्ति को ज़रूरत नहीं है, सिर्फ बचाव करना है। ਜਿਹੜਾ ਕਰੋਨਾ ਵਾਇਰਸ ਸੀ ਇਹ ਪਹਿਲਾਂ ਵੀ ਸੀਗਾ, ਪਰੰਤੂ ਇਹ ਹੁਣ ਚਾਈਨਾ ਵਿੱਚ ਜਿਹੜਾ ਐਪੀਡੈਮਿਕ ਹੋਇਆ ਉਹਦੇ ਕਰਕੇ ਇਹਦੀ ਇੱਕ ਦਹਿਸ਼ਤ ਫੈਲੀ ਹੋਈ ਹੈ ਸਾਰੇ ਵਰਲਡ। ਸਾਨੂੰ ਇਹ ਤੋਂ ਘਬਰਾਉਣ ਦੀ ਲੋੜ ਨਹੀਂ ਗੀ। ਹਾਲੇ ਤੱਕ ਇੰਡੀਆ ਵਿੱਚ ਸਿਰਫ ਇੱਕੋ ਕੇਸ ਪੋਜ਼ੀਟਿਵ ਪਾਇਆ ਗਿਆ, ਉਹ ਵੀ ਕੇਰਲਾ ਵਿੱਚ। ਜਿਹੜੇ ਲੋਕ ਪਿਛਲੇ 15 ਦਿਨਾਂ ਪਹਿਲਾਂ ਯਾਨੀ 1 ਤਰੀਕ ਤੋਂ ਪਹਿਲਾਂ ਚਾਈਨਾ ਤੋਂ ਵਾਪਸ ਆਏ ਹੈ, ਜਨਵਰੀ ਤੋਂ ਪਹਿਲਾਂ, ਉਹਨਾਂ ਲੋਕਾਂ ਨੂੰ ਸਾਰਿਆਂ ਨੂੰ ਆਪਣਾ ਸਰਕਾਰੀ ਹਸਪਤਾਲ ਜਾ ਕੇ ਚੈੱਕ ਕਰਾਉਣਾ ਚਾਹੀਦਾ। ਔਰ ਜਿਵੇਂ ਜੇ ਕਿਸੇ ਨੂੰ ਖਾਂਸੀ ਹੈ, ਨਜ਼ਲਾ ਜ਼ੁਕਾਮ ਹੈ, ਛਾਤੀ 'ਚ ਦਰਦ ਆ, ਸਾਰੀ ਤਕਲੀਫ ਆ, ਉਹਨੂੰ ਆਪਣੇ ਹਸਪਤਾਲ 'ਚ, ਨਜ਼ਦੀਕੀ ਦੇ ਹਸਪਤਾਲ 'ਚ ਡਾਕਟਰ ਦੀ ਸਲਾਹ ਲੈਣੀ ਚਾਹੀਦੀ ਹੈ। ਬਾਕੀ ਆਮ ਲੋਕਾਂ ਨੂੰ ਪਰਹੇਜ਼ ਦੀ ਜਿਵੇਂ ਮਾਸਕ ਆ ਉਹਦੀ ਲਾਉਣੇ ਚਾਹੀਦੇ, ਔਰ ਇੱਕ ਦੂਜੇ ਨੂੰ ਹੱਥ ਮਿਲਾਉਣ ਤੋਂ ਗਰੇਜ਼ ਕਰਨਾ ਚਾਹੀਦਾ। ਨਮਸਤੇ ਕਹਿਣਾ ਬਹੁਤ ਅੱਛੀ ਗੱਲ ਹੈ। ਔਰ ਜੇਕਰ ਕਿਸੇ ਨੇ ਨੱਕ ਵੀ ਪੁੰਝਣਾ, ਐਸ਼ ਮਾਰਨੀ ਹੈ ਜਾਂ ਖਾਂਸੀ ਹੁੰਦੀ ਹੈ ਤਾਂ ਰੁਮਾਲ ਆਪਣਾ ਢੱਕ ਕੇ ਕਰੇ। ਔਰ ਬੰਦੇ ਨੂੰ ਜਿੱਥੇ ਭੀੜ ਭਾੜ ਵਾਲੀ ਜਗ੍ਹਾ ਉੱਥੋਂ ਜਾਣ ਤੋਂ ਪਰਹੇਜ਼ ਰੱਖਣਾ ਚਾਹੀਦਾ ਹੈ। ਔਰ ਜਿੰਨੇ ਵੀ ਜੰਗਲੀ ਜਾਨਵਰ ਹੈ ਉਹਨਾਂ ਨੂੰ ਦੂਰ ਰਹਿਣ ਦੀ, ਕੋਈ ਜੰਗਲੀ ਜਾਂ ਪਾਲਤੂ ਜਾਨਵਰ ਅਸੁਰੱਖਿਅਤ ਤਰੀਕੇ ਨਾਲ ਉਹਨਾਂ ਨੂੰ ਕੰਟੈਕਟ ਨਹੀਂ ਕਰਨਾ ਚਾਹੀਦਾ। ਔਰ ਜਿੰਨੇ ਵੀ ਲੋਕ ਨੂੰ ਕੋਈ ਤਕਲੀਫ ਲੱਗਦੀ ਹੈ, ਇਹ ਹਲੇ ਤੱਕ ਆਪਣੇ ਪੰਜਾਬ ਵਿੱਚ ਕੋਈ ਕੇਸ ਪੋਜ਼ੀਟਿਵ ਨਹੀਂ ਪਾਇਆ ਹੈ, ਕਿਉਂਕਿ ਚਾਈਨਾ ਦੇ ਵੁਹਾਨ ਏਰੀਏ ਵਿੱਚ ਸ਼ਹਿਰ ਵਿੱਚ ਜ਼ਿਆਦਾ ਬਿਮਾਰੀ ਹੈਗੀ ਹੈ। ਜਿਹੜੇ ਲੋਕ ਉੱਥੋਂ ਵਾਪਸ ਆਏ 1 ਮਹੀਨੇ ਦੇ ਵਿੱਚ 1 ਤਰੀਕ ਤੋਂ, ਉਹਨਾਂ ਨੂੰ ਆਪਣੇ ਨਜ਼ਦੀਕੀ ਹਸਪਤਾਲ ਵਿੱਚ ਜ਼ਰੂਰ ਚੈੱਕ ਕਰਾਉਣਾ ਚਾਹੀਦਾ। ਬਾਕੀ ਟੈਸਟ ਹੁੰਦੇ ਉੱਦਾਂ ਹੀ ਇਹਦੇ ਟੈਸਟ ਹੁੰਦੇ ਆ, ਕੋਈ ਘਬਰਾਉਣ ਦੀ ਲੋੜ ਨਹੀਂ। ਇਹ ਜਿਹੜੀ ਬਿਮਾਰੀ ਹੈ ਵੀ ਇਲਾਜ ਨਹੀਂ, ਇਲਾਜ ਹੈ, ਇਲਾਜ ਹੈ। ਬਾਕੀ ਇਹਦੇ ਪਰਹੇਜ਼ ਬਹੁਤ ਜ਼ਰੂਰੀ ਹੈ, ਬੰਦੇ ਨੂੰ ਆਪਣੇ ਪਰਹੇਜ਼ ਰੱਖਣਾ। ਹਾਂ, ਆਪਣੇ ਕੋਲ ਸਪੈਸ਼ਲ ਵਾਰਡ ਆ, ਜਿਹੜਾ ਆਈਸੋਲੇਸ਼ਨ ਵਾਰਡ ਆ ਆਪਣੇ ਕੋਲ, ਔਰ ਆਪਣੇ ਕੋਲ ਡਾਕਟਰ ਜਿਹੜੇ ਮੈਡੀਕਲ ਸਪੈਸ਼ਲਿਸਟ ਡਾਕਟਰ ਜਤਨ ਡੇਰਾ ਜੀ, ਔਰ ਸਾਡੇ ਕੋਲ ਦੂਸਰੇ ਚੈਸਟ ਐਂਡ ਟੀਵੀ ਸਪੈਸ਼ਲਿਸਟ ਹਮੇਸ਼ਾ 24/7 ਨੂੰ ਆਪਣੀ ਸਰਵਿਸ ਦੇਣ ਲਈ ਤਿਆਰ ਹੈ। ਠੀਕ ਹੈ। ਔਰ ਆਪਣੇ ਕੋਲ ਦਵਾਈਆਂ ਦਾ ਪੂਰਾ ਸਟਾਕ ਹੈ, किसी चीज़ की साढ़े कोल कोई कमी नहीं है। मैं बाल गर्ग के साथ पुरुषोत्तम कौशिक समाना न्यूज़।